स्वरूपनी जगदादारी जगदीश्वरी रत्नागर पर्वत दी रानी चौक भूतां दी मालक नथाव्यां दी खान मान्यां दा मान दियासियां दियास नपतियां दी पत सब दा कल्याण करन वाली जगजननी जगदीश्वरी महारानी दे पावन शुभ पर्व पवित्र चरण कमलां दे विच जिन्नी भी साध संगत आज महारानी दे दरबार दे विच बैठ के माता दे नाल रंग खेडन दे वास्ते पर्वत दे चरणां विच आ के उपस्थित है। नवा साल है, नवे नेम शुरू होने लगे हैं। दास को ही पुराना है आज, इस तेरा दास पुराना आया नवा रंग लै भगता तू ही कुछ मंग लै रंग हो नवे ने और जीवन दे विच भी बड़े रंग ने। अज मौसम दे भी बड़े रंग ने, कदी धुप चढ़ जाती है कदी मीह वसन लग पैंदा है। इस सब दुनियावी रंग और महाराणी के दरबार दे विच मां नूं यही कहना है कि मां दुनिया के रंगां विच बड़ा खेड़ लिता है। जिंदगी के चोले ताई मैं डबो डब कीता है, हुण तुसी अपने एक नाम दा अपने एक प्यार दा अपने एक लहर दा अपने एक मेहर दा मेरे तरह भी चढ़ाओ ताकि जीवन दे विच आप दे दरबार दे विच बैठ के आप दा मंगल गान करके अपने मन नूं आप दे चरना च रंग के आप जी दियां हाजरियां भरां, आप दे दरबार दा नौकर बनिया रहां ते आप दी जय जयकार करके जय जयकार करां। कहो प्रेम से जय माता दी, जय माता दी। परम पूज्य मालकां दे पावन पवित्रतम आशीर्वाद दे नाल अज फगन सुधी नौमी है, कल अष्टमी बीत गई है महारानी की और अष्टमी नूं होलाष्टक शुरू हो जाता है और उस साथ नाल अज दूसरी होली है। माता दे दरबार दे विच बैठ के शुभ दिन शनिवार साल दे नेम भी शुरू करने ने और महाराणी दे दरबार दे विच बैठ के लाल तेरे रंग खेडन आए आगे गुणी ज्ञानी
तो पहन श्रेती चोला आवे रत्नागर दी रानी, शुभ वस्त्र धारण करके भगवती जी रवि खेड मस्ते शुभ सिंघासन से विराजमान। आओ मिलके मैया का सोना भवन रंगीला है जिथे मां भोली रहती है। ये रंगीला भवन हर तरह का रंग मां को मिलता है, विद्या का रंग मिलता है, तन का रंग मिलता है, ज्ञान का रंग मिलता है। जो जो जिता जिता जैसी किसी दी पासू है वो मां को आके अपने रंगा को मंगे। माता रानी इसके हाथ विच सबे रंग ने हाथ विच तेरे, तू जो चाहे सो रंग दे नवाने जे तुम खैर मान। आओ मिलके मां नु लिछाइए भगवत के चरण शुभ नेम जी शुरुआत करिए। और पंद्रह सुधी नौमी शुभ दिन शनिवार वाले दिन अज माता के नेम शुरू होने लगे ने, तो मां के दरबार में बैठ के भगवत की हाजरी भर के मां के चरण च बैठ के सारी संगत ने त्यागी त्यागी भेटा गानी है। आओ मिलके भगवत के चरण च माता के दरबार में।
ਸੁਣਦਾ ਛੋਟਾ ਜਿਹਾ ਰੰਗ ਪੈ ਜਾਵੇ ਤਾਂ ਤਸਵੀਰ ਹੋਰ ਦੀ ਹੋਰ ਹੀ ਬਣ ਜਾਂਦੀ।
ਲਾਲ ਦੀ ਪੀਲੀ ਹੋ ਜਾਂਦੀ, ਪੀਲੇ ਦੀ ਲਾਲ ਹੋ ਜਾਂਦੀ ਹੈ, ਹਲਕਾ ਜਿਹਾ ਰੰਗ ਜਾ ਕੇ ਕਿਸੇ ਨੂੰ ਹੋਰ ਹੀ ਤਰ੍ਹਾਂ ਦਾ ਰੰਗ ਦੇ। ਤੂੰ ਮਾਤਾ ਦੇ ਦਰਬਾਰ 'ਚ ਬੈਠੇ ਹੋ, ਬੜੇ ਪ੍ਰੇਮ ਨਾਲ ਜੋਸ਼ ਨਾਲ ਜਗਾਣੇ ਲਗਾਇਆ ਕਰੋ, ਸੁਸਤੀ ਨਹੀਂ ਪਾਣੀ, ਪਿਆਰ ਨਾਲ ਬੈਠੋ ਔਰ ਮਾਂ ਦੇ ਦਰਬਾਰ 'ਚ ਮਿਲ ਕੇ ਪਿਆਰ ਕਰੋ। ਫੱਗਣ ਸੁਜੀ ਅੱਜ ਨੌਵੀਂ ਦਾ ਦਿਨ ਹੈ, ਸ਼ੁਭ ਦਿਨ ਸ਼ਨੀਵਾਰ ਹੈ, ਫੱਗਣ ਦੀ ਬਹਾਰ ਹੈ, ਹੋਲੀ ਦਾ ਪੱਖ ਹੈ ਔਰ ਮਾਤਾ ਦੇ ਦਰਬਾਰ ਦੇ ਵਿੱਚ ਬੈਠ ਕੇ ਮਾਂ ਦੇ ਨਾਲ ਰੰਗ ਖੇਡ ਕੇ ਬੜੇ ਹੀ ਪ੍ਰੇਮ ਨਾਲ ਭਗਵਤ ਜੀ ਉਸ ਗਾਣੀ ਹੈ। ਕੁਝ ਸਾਜ ਲਿਖਦੇ ਹਨ, ਨਵਾਣੇ ਤੇਥੋਂ ਖੈਰ ਮੰਗਦੇ, ਸਭੇ ਰੰਗ ਨੇ ਹੱਥ ਵਿੱਚ ਤੇਰੇ, ਜੋ ਚਾਹੁੰਦੇ ਸੋ ਰੰਗ ਦੇ, ਜਿਹਨੂੰ ਜਿਹੜਾ ਜਿਹੜਾ ਰੰਗ ਚਾਹੀਦਾ ਮਾਤਾ ਉਸੇ ਰੰਗ ਦੇ ਵਿੱਚ ਲੰਘਦੇ, ਤਾਂ ਕਿ ਤੇਰੇ ਦਰਬਾਰ ਦੇ ਲੜ ਲੱਗਿਆ ਰਹੇ, ਤੇਰੇ ਚਰਨਾਂ 'ਚ ਆ ਕੇ ਬੈਠਾ ਰਹੇ, ਤੇਰੇ ਦਰਬਾਰ ਦੇ ਚਰਨ ਕਮਲਾਂ ਦਾ ਭਵਰਾ ਬਣਿਆ ਰਹੇ ਔਰ ਆਪ ਜੀ ਦੀ ਮੁਸਕਰਾਹਟ ਨੂੰ ਦੇਖ ਕੇ ਉਸਦੇ ਜੀਵਨ ਦੇ ਵਿੱਚ ਪ੍ਰਸੰਨਤਾ ਬਣੀ ਰਹੇ। ਬੜੇ ਹੀ ਪ੍ਰੇਮ ਨਾਲ ਆਓ, ਸਵਰਗੀ ਮੁਜਸਤਾ ਜੀ ਨੂੰ ਲਿਖੀ ਹੋਈ ਵੰਦਨਾ ਮਾਂ ਦੇ ਦਰਬਾਰ ਵਿੱਚ ਦੇ ਕੇ ਗਾਉਂਦੇ ਹਾਂ। ਪਿਆਰੇ ਪਿਆਰੇ ਬੋਲ, ਸਾਰੀ ਸੰਗਤ ਨੇ ਬੜੇ ਮਨ ਪ੍ਰੰਗ ਨਾਲ ਮਾਂ ਬਾਪੂ ਦੇ ਚਰਨਾਂ 'ਚ Oh,
ਬਹੁਤ ਹੀ ਪਿਆਰੀ ਰਚਨਾ ਹੈ
ਆਉਂ ਹੁੰਦਾ ਨਹੀਂ ਹੈ, ਬੰਦਾ ਸੋਚ ਕੇ ਕੁਛ ਆਉਂਦਾ ਇੱਥੇ ਆ ਕੇ ਦਰਸ਼ਨ ਕਰਕੇ ਭੁੱਲ ਜਾਂਦਾ ਕਿ ਮੈਂ ਕਹਿਣ ਤੇ ਕੁਛ ਹੋਰ ਆਇਆ ਸੀ ਤੇ ਗੱਲਾਂ ਕੁਝ ਹੋਰ ਹੀ ਚੱਲ ਪਈਆਂ ਨੇ ਇੱਥੇ। ਕਹੋ ਪ੍ਰੇਮ ਸੇ ਜੈ ਮਾਤਾ ਜੀ। ਇਹਦੀ ਰੰਗ ਨੇ ਕੱਲ ਕਿੱਡਾ ਵਧੀਆ ਮੌਸਮ ਸੀ, ਅੱਜ ਸਵੇਰੇ 6 ਵਜੇ ਮੀਂਹ ਵਸਣਾ ਸ਼ੁਰੂ ਹੋ ਗਿਆ, ਕਿਸੇ ਨੂੰ ਪਤਾ ਨਹੀਂ ਲੱਗਦਾ ਕਿਹੜਾ ਰੰਗ ਘੰਟੇ ਡੇਢ ਘੰਟੇ ਬਾਅਦ ਲੱਗਦਾ, ਕਿਦੋਂ ਹਵਾ ਚੱਲਣ ਆਪਣੀਆਂ ਠੰਡੀਆਂ। ਇਹ ਬਸੰਤੀ ਮੌਸਮ ਹੈ, ਫੱਗਣ ਦੀ ਰੁੱਤ ਹੈ, ਬੜਾ ਹੀ ਸੁਹਾਵਣਾ ਮੌਸਮ ਹੁੰਦਾ ਹੈ। ਮਾਤਾ ਰਾਣੀ ਵੀ ਸਾਰਿਆਂ ਨੂੰ ਚਿੱਠੀ ਪਾਉਂਦੀ ਹੈ ਕਿ ਆਓ ਦਰਬਾਰ ਤੇ ਹੋਲੀ ਖੇਡੀਏ, ਰੰਗ ਖੇਡੀਏ। ਪਵਨ ਪੁੱਤਰ ਦੇ ਹੱਥ ਸੁਣਿਆ ਭੇਜਿਆ ਜਾਂਦਾ ਹੈ ਰਾਮ ਚੰਦਰ ਜੀ ਨੂੰ, ਭਗਵਾਨ ਕ੍ਰਿਸ਼ਨ ਰੰਗ ਤੇ ਪਿਆਰੀ ਲਾਲ ਜੀ ਵਿੱਚ ਕੇ ਰਸੀਆ, ਬਹੁਤ ਹੀ ਰੰਗ ਰੂਪ ਦੇ ਨਾਲ ਰਾਧਾ ਰਾਣੀ ਦੇ ਸੰਗ ਲੱਡੂ ਹੋਲੀ ਨੱਟ ਹੋਲੀ ਇਹ ਹੋਲੀ ਉਹ ਹੋਲੀ ਜਗਤ ਕਹੋ ਪ੍ਰੇਮ ਸੇ ਜੈ ਮਾਤਾ ਜੀ। ਇਹ ਬਹੁਤ ਹੀ ਪਿਆਰਾ ਇੱਕ ਪਰਵ ਹੈ ਕਿ ਮਾਂ ਦਰਬਾਰ ਦੇ ਵਿੱਚ ਬੈਠ ਕੇ ਮਾਂ ਸਾਡੇ ਮਨ ਤਨ ਨੂੰ ਐਸਾ ਰੰਗ ਦੇ, ਰੰਗ ਦਿਓ ਮਾਂ, ਰੰਗ ਦਿਓ ਮਾਂ, ਮੈਨੂੰ ਆਪਣੇ ਹੀ ਰੰਗ ਵਿੱਚ ਰੰਗ ਦਿਓ। ਬਹੁਤ ਹੀ ਪਿਆਰੀ ਵੰਦਨਾ ਹੈ ਸਵਰਗ ਸ੍ਰੀ ਚਮਨ ਲਾਲ ਜੀ ਜੋਸ਼ ਸਾਹਿਬ ਲਿਖਦੇ ਹਨ ਕਿ ਲਾਲ ਚੋਲੇ ਵਾਲੀ ਕਰ ਲਾਲ ਦਿਓ ਲਾਲ ਨੂੰ, ਰੰਗ ਦਿਓ ਮੇਰੇ ਅੰਗ ਅੰਗ ਵਾਲੇ ਵਾਲ ਨੂੰ, ਜਿਸ ਰੰਗ ਰੰਗਿਆ ਸੀ ਭਗਤ ਧਿਆਨੂੰ, ਜੋਸ਼ ਕੋਈ ਉਹ ਰੰਗ ਤੇਥੋਂ ਮੰਗ ਮੈਂ ਰਿਹਾ। ਬਹੁਤ ਹੀ ਪਿਆਰੀ ਸੁੰਦਰ ਵੰਦਨਾ। ਆਓ ਮਾਂ ਨੂੰ ਕਹੀਏ ਕਿ ਮਾਂ ਸਾਡਾ ਵੀ ਤਨ ਮਨ ਰੰਗ ਦੇ, ਜੀਵਨ ਦੇ ਵਿੱਚ ਤੇਰੇ ਜੈ ਜੈਕਾਰ ਕਰੀਏ ਔਰ ਆਰੰਭ ਮਾਨੀਏ। ਬੜੀ ਪਿਆਰੀ ਰਚਨਾ ਮਿਲ ਕੇ ਮਾਤਾ ਦੇ ਦਰਬਾਰ ਚ ਬੈਠ ਕੇ ਸਾਰੀ ਸੰਗਤ ਦੇ ਪਿਆਰ ਨਾਲ ਪਿਆਰੇ ਪਿਆਰੇ ਬੋਲ ਬੋਲਣੇ ਨੇ, ਚੁੱਪ ਕਰਕੇ ਨਹੀਂ ਬੈਠਣਾ। ਬੜੀ ਪਿਆਰੀ ਰਚਨਾ ਪਿਆਰ ਨਾਲ ਸੁਣਿਆ ਮੈਂ ਕਿ ਤੁਸੀਂ ਰੰਗੇ ਨੇ।
वैष्णो मैया बोलो के दरबार की जय। रंग एवें नीचे चढ़दा रंग चढ़ाने वाले साडे सामने बैठे ने सिंह वाहन स्वरूप दे विच श्वेत चोला पा के भगवती इसकी कैसी है कि मेरे लाल रंग खेलने वास्ते बैठे ਗੱਲਾਂ ਉਹੀ ਪੁਰਾਣੀਆਂ ਨੇ ਅੱਜ ਇਸ ਤੇ ਦਾ ਦਾਸ ਪੁਰਾਣਾ ਪਰ ਰੰਗ ਨਵਾਂ ਆਇਆ ਨਵਾਂ ਰੰਗ ਨਵੇਂ ਨੇਮ ਸ਼ੁਰੂ ਹੋਏ ਨੇ ਨਵੀਂ ਫੇਰ ਇੱਕ ਵਾਰੀ ਫੱਗਣ ਦੀ ਰਿਤ ਆ ਗਈ ਹੈ ਨਵੀਂ ਫੇਰ ਇੱਕ ਵਾਰੀ ਅੱਜ ਨੌਵੀਂ ਆ ਗਈ ਹੈ ਕੱਲ ਅਸ਼ਟਮੀ ਬੀਤ ਗਈ ਹੈ ਹੁਣ ਅਗਲੀ ਅਸ਼ਟਮੀ ਜਿਹੜੀ ਉਹ ਤੇ ਨਰਾਤਿਆਂ ਦੀ ਆਉਣ ਵਾਲੀ ਹੈ ਉਹ ਜੈ ਮਾਤਾ ਕਿਉਂਕਿ ਹੁਣ ਚੇਤਰ ਦੀ ਅਸ਼ਟਮੀ ਆਏਗੀ ਜੇ ਅਸ਼ਟਮੀ ਨੌਵੀਂ ਇਕੱਠੀ ਹੈ ਕੋਈ ਗੱਲ ਨਹੀਂ ਅੱਜ ਦੇ ਦਿਨ ਦੀ ਅਗਰ ਦਸਵੀਂ ਕੀਤੀ ਜਾਏਗੀ ਤੇ ਅੱਜ ਦੇ ਦਿਨ ਆਪਣੇ ਭੰਡਾਰਾ ਕਰਾਂਗੇ ਦੇਸੀ ਤਰੀਕ ਦੇ ਮੁਤਾਬਕ ਉਹ ਪ੍ਰਿੰਸ ਜੈ ਮਾਤਾ ਠੀਕ ਹੈ ਭੰਡਾਰਿਆਂ ਵਾਲੇ ਭੰਡਾਰੇ ਆਪਣੇ ਆਪ ਦੇ ਪੂਰੇ ਕਰੇ ਇਹਨਾਂ ਦੀ ਇਹੋ ਹੀ ਜਾਣਨ ਨਾਤੇ 18 ਆਪਣਾ ਮਾਰਚ ਤੋਂ ਸ਼ੁਰੂ ਹੋਣੇ ਰਵੀਵਾਰ ਵਾਲੇ ਦਿਨ ਮੰਗਲਕਾਰੀ ਆਣ ਮਾਤਾ ਕਲਿਆਣ ਕਰੇ ਸਭ ਦੇ ਕਾਰਜ ਸਿੱਧ ਕਰੇ ਸਭ ਨੂੰ ਖੁਸ਼ੀਆਂ ਦੱਸੇ ਔਰ ਸਭ ਦੇ ਹੱਥ ਸੌਖੇ ਰਹਿਣ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਬੈਠ ਕੇ ਮਾਂ ਕੋਲ ਇਹ ਵੀ ਮੰਗਣਾ ਹੈ ਕਿ ਮਾਂ ਅੱਜ ਫੱਗਣ ਦੀ ਬਹਾਰ ਹੈ ਤੇਰੇ ਬੱਚੇ ਕੀ ਕਹਿ ਰਹੇ ਹਨ ਕਿ ਹੋਲੀ ਖੇਲੋ ਮਹਾਰਾਣੀ ਫੱਗਣ ਰੁੱਤ ਹੋਲੀ ਦੀ ਕਹੀ ਹੈ ਜੋ ਪਵਨ ਚਲੇ ਮਸਤਾਨੀ ਹੋਲੀ ਖੇਲੋ ਮਹਾਰਾਣੀ ਸਾਰੇ ਦੇਵੀ ਦੇਵਤਾ ਜੋ ਹੋਲੀ ਮਿਲਣ ਗਏ ਨੇ ਆਓ ਅਸੀਂ ਵੀ ਆਪ ਨਾਲ ਬੈਠ ਕੇ ਹੋਲੀ ਖੇਲੀਏ ਪ੍ਰੇਮ ਨਾਲ ਮਿਲ ਕੇ ਮਾਤਾ ਦੇ ਦਰਬਾਰ ਸਾਹਿਬ ਹਵਾ ਚੱਲਦੀ ਚਲੇ ਜਮੀ ਮਸਤਾਨੀ ਪਵਨ ਚਲੇ ਮਸਤਾਨੀ ਬ੍ਰਹਮਾ ਸੰਗ ਬ੍ਰਹਮ
Thank you.
ਦੀਆਂ ਰੰਗ ਖੇਲੋ ਰੁੱਤ ਪੱਕ ਮੰਡੀ ਆਈ ਪਵਨ ਜੀ ਮਾਤਾ ਦੇ ਚਰਨਾਂ ਕਹਿਣਗੇ ਬੜੀ ਪਿਆਰੀ ਮਿੱਠੇ ਪਿਆਰ ਨਾਲ ਸੁਣਾਓ ਮਾਤਾ ਰਾਣੀ ਕਲਿਆਣ ਕਰੇ ਭੇਟਾਂ ਬੜੀਆਂ ਨੇ ਹੋਲੀ ਦੀਆਂ ਤੁਸੀਂ ਸੁਣਨ ਵਾਲੇ ਬਣੋ ਭੇਟਾਂ ਖਤਮ ਹੋ ਗਈਆਂ ਕਹੋ ਆਪਣੀ ਇੰਤਜ਼ਾਰ ਕਰਦਾ ਹਾਂ ਤੁਸੀਂ ਸੁਣਦੇ ਨਹੀਂ ਨਾ ਇਸ ਕਰਕੇ ਨੰਦ ਨਹੀਂ ਆਉਂਦਾ ਪਿਆਰ ਦੇ ਨਾਲ ਗਾਉਂਦੇ ਜਾਓ ਮਸਤੀ ਸਾਰੀ ਵੀ ਦੁਆਓ ਅਸੀਂ ਤੁਹਾਨੂੰ ਮਸਤੀ ਦੁਆ ਦੀਆਂ ਇਹ ਮਸਤ ਰੰਗ ਹੁੰਦੇ ਨੇ ਸਾਰੇ ਲਾਲ ਪੀਲਾ ਹਰਾ ਗੁਲਾਬੀ ਉਦਾਸੀ ਕਾਹਦੀ ਵਾਗਾ ਕੋਈ ਅਸਰ ਮਾਰ ਰੰਗ ਪਾਤੇ ਸਨ ਸਾਰੀ ਉਦਾਸੀ ਖਤਮ ਕਰ ਦਿੰਦੇ ਕਹੋ ਪ੍ਰੇਮ ਸੇ ਜੈ ਮਾਤਾ ਤੁਹਾਨੂੰ ਕਹਿੰਦੇ ਆ ਥੋੜਾ ਜਿਹਾ ਰੰਗ ਚੇਂਜ ਕਰਦੇ ਹੋ ਤਾਂ ਤਸਵੀਰ ਕੋਈ ਹੋਰ ਹੀ ਬਣ ਜਾਂਦੀ ਹੈ ਰੰਗ ਡਾਲ ਕਰ ਤਸਵੀਰ ਬਦਲ ਦਿੱਤੀ ਹੈ ਸਭ ਕੁਛ ਮਾਂ ਦੇ ਹੱਥ ਫੜਿਆ ਸਭ ਦੇ ਰੰਗ ਦੇ ਹੱਥ ਵਿੱਚ ਤੇਰੇ ਅੱਜ ਤੇਰਾ ਦਾਸ ਪੁਰਾਣਾ ਆਇਆ ਨਵਾਂ ਰੰਗ ਲੈ ਮਈਆ ਦਾ ਸੋਹਣਾ ਪਹਾੜ ਰੰਗੀਲਾ ਜਿੱਥੇ ਮਾਂ ਭੋਲੀ ਰੰਗੀ ਇਹ ਰੰਗੀਲਾ ਭਵਨ ਹੈ ਇੱਥੇ ਰੰਗੀ ਰੰਗ ਮਿਲਦੇ ਨੇ ਸਾਰੇ ਬੇਰੰਗੀਆਂ ਦੂਰ ਕਰਨ ਵਾਲੀ ਜਗਤ ਕਰਨੀ ਸਾਡੇ ਸਾਹਮਣੇ ਬੈਠੀ ਹੈ ਬੜੇ ਪਿਆਰ ਨਾਲ ਮਨ ਪ੍ਰਾਣ ਨਾਲ ਬੈਠਾ ਕਰੋ ਮੁਸਕਰਾਇਆ ਕਰੋ ਔਰ ਖੁਸ਼ ਰਿਹਾ ਕਰੋ ਕਹੋ ਪ੍ਰੇਮ ਸੇ ਜੈ ਮਾਤਾ ਸਭ ਕੁਛ ਦੂਰ ਹੋ ਜਾਏਗਾ ਮਾਤਾ ਰਾਣੀ ਦੀ ਕਿਰਪਾ ਹੋਣੀ ਚਾਹੀਦੀ ਹੈ ਆਓ ਮਈਆ ਰੰਗ ਖੇਲੋ ਆਗਮ ਦੀ ਆਈ ਆਓ ਪਿਆਰੇ ਪਿਆਰੇ ਪੇਟ ਮਾਤਾ ਰਾਣੀ ਦੇ ਚਰਨ ਚ ਗਾਈਏ ਲਾਲ ਗੁਲਾਬੀ ਕੇਸਰ ਪੀਲਾ ਹਰਿਆ ਨੀਲਾ ਸਭ ਕੁਝ ਬਣ ਗਏ ਸਾਰੇ ਰੰਗ ਮਾਂ ਦੇ ਹੱਥ ਨੇ ਆਓ ਪ੍ਰੇਮ ਨਾਲ ਮਾਂ ਨੂੰ ਲਿਖਾਈਏ ਮਾਤਾ ਰਾਣੀ ਸਾਡੀਆਂ ਸੁਸਤੀਆਂ ਦੂਰ ਕਰੇ ਸਾਨੂੰ ਚੁਸਤੀਆਂ ਬਸਤੇ ਤੇ ਕਲਿਆਣ ਕਰੇ ਤੰਦਰੁਸਤੀ ਬਖਸ਼ੇ ਮਨ ਚ ਖੁਸ਼ੀ ਬਖਸ਼ੇ ਪ੍ਰੇਮ ਦੇ ਨਾਲ ਮਿਲ ਕੇ ਆਓ ਪਿਆਰੇ ਰੰਗ ਮਾਂ ਨੂੰ ਸਮਝੋ
Yeah.
जयकारा श्री मंदिर दरबार की जय। उच्चिया पहाड़ों में फुल रंग रंग दे ਇਹਨ ਵਾਲੀ ਕਹਿ ਕੇ ਲੱਖਾਂ ਲੋਕੀ ਮੰਗਦੇ ਕਹੋ ਪ੍ਰੇਮ ਤੇ ਜੈ ਮਾਤਾ ਦੀ। ਫੁੱਲਾਂ ਦੇ ਵੀ ਬੜੇ ਰੰਗ ਨੇ, ਰੰਗਾਂ ਦੇ ਵੀ ਬੜੇ ਰੰਗ ਨੇ, ਜ਼ਿੰਦਗੀ ਦੇ ਵੀ ਬੜੇ ਰੰਗ ਨੇ, ਮਾਤਾ ਦੇ ਦਰਬਾਰ ਦੇ ਵੀ ਬੜੇ ਰੰਗ ਨੇ, ਮੌਸਮ ਦੇ ਵੀ ਬੜੇ ਰੰਗ ਨੇ, ਪੈਸੇ ਝੇਲੇ ਦੇ ਵੀ ਬੜੇ ਰੰਗ ਨੇ। ਕਹੋ ਪ੍ਰੇਮ ਤੇ ਜੈ ਮਾਤਾ ਦੀ, ਛੋਟੀ ਵੱਲੋਂ ਜੈ ਮਾਤਾ ਦੀ, ਭਗਤੋ ਉੱਚੀ ਵੱਲੋਂ ਜੈ ਮਾਤਾ ਦੀ। ਹਾਂ, ਜਿਹਦੇ ਕੋਲ ਨਹੀਂ ਹੈਗਾ ਉਹਦਾ ਆਪਣਾ ਰੰਗ ਹੈ, ਜਿਹਦੇ ਕੋਲ ਹੈਗਾ ਉਹਦਾ ਆਪਣਾ ਰੰਗ ਹੈ, ਸਭ ਰੰਗ ਮਾਤਾ ਦੇ ਅੱਜ ਪੜੇ। ਕਹੋ ਪ੍ਰੇਮ ਸੇ ਜੈ ਮਾਤਾ ਦੀ। ਆਓ ਇੱਕ ਭੇਟ ਹੋਲੀ ਦੀ ਹੋਰ ਸੁਣਾਉਂਦੇ ਹਾਂ, ਫਿਰ ਠਾਕੁਰ ਜੀ ਦੇ ਚਰਨਾਂ ਵਿੱਚ ਪ੍ਰਾਰਥਨਾ ਕਰਨੇ ਆ ਕਿ ਬ੍ਰਿਜ ਨੇ ਹੋਲੀ ਨੇ ਨਸੀਆ, ਔਰ ਫਿਰ ਆਪਣੇ ਪਰਮ ਪੂਜੇ ਮਾਲਕਾਂ ਦੇ ਚਰਨਾਂ 'ਚ ਜਿਨ੍ਹਾਂ ਦੇ ਅਸ਼ੀਰਵਾਦ ਦੇ ਨਾਲ ਅੱਜ ਅਸੀਂ ਨੇਮ ਸ਼ੁਰੂ ਕੀਤੇ ਨੇ। ਮਾਤਾ ਰਾਣੀ ਕਲਿਆਣ ਪਿਆਰੇ ਚੋਲੀਆਂ ਭਰੇ ਪਿਆਰ ਦੇ ਨਾਲ ਪਿਆਰੇ ਪਿਆਰੇ ਬੋਲ ਮਿਲ ਕੇ ਸੁਣਾਵਾਂਗੇ। ਇੱਕ ਵੰਦਨਾ ਬੜੇ ਪਿਆਰ ਨਾਲ ਹੋਲੀ ਦੀ ਗਾਓ, ਫਿਰ ਬ੍ਰਿਜ ਕੇ ਰਸੀਆ ਨੂੰ ਯਾਦ ਕਰਦੇ ਹਾਂ, ਔਰ ਉਸ ਤੋਂ ਬਾਅਦ ਫਿਰ ਮਿਲ ਕੇ ਮਾਲਕਾਂ ਦਾ ਅਸ਼ੀਰਵਾਦ ਲੈ ਕੇ ਅਬ ਸੌਂਪ ਲਿਆ ਇਸ ਜੀਵਨ ਦਾ ਸੰਭਾਰ ਹਮਾਰੇ ਹਾਥੋਂ ਮੇਂ। ਅੱਜ ਨੇਮ ਹਮ ਹੈ ਜੀਤ ਤੁਮਾਰੇ ਹਾਥੋਂ ਮੇਂ, ਹਾਰ ਤੁਮਾਰੇ ਹਾਥੋਂ ਮੇਂ। ਅੱਜ ਉਹੀ ਵੰਦਨਾ ਗਾਵਾਂਗੇ ਬੜੇ ਪ੍ਰੇਮ ਨਾਲ। ਆਓ ਹੋਲੀ ਦੀ ਖੇਡ ਮਾਤਾ ਰਾਣੀ ਦੇ ਚਰਨਾਂ 'ਚ ਪ੍ਰਸਤੁਤ, ਪ੍ਰੇਮ ਨਾਲ ਕੇ ਭਗਵਤ ਦੇ ਚਰਨਾਂ ਸਮਝ। Thank you.
Yeah.
आखिरी है चंद्र सखी बजपाल कृष्ण छवि चंद्र सखी जिसने एक पद लिखा है ओदे वास्ते है चंद्र सखी बजपाल कृष्ण छवि चिर जीने देखो भावे किसी किस वेले भगवान को आशीर्वाद दे दिंदे इन्नी ताकत दे मालक हो चंद्र सखी कहती है कि जे जोड़ी जींदी रहे किदी जोड़ी भला राधा कृष्ण जी ये जोड़ी जींदी रहेगी तो होली खेलते रहेंगे भावे किसी किस वेले भगवान को आशीर्वाद दे दिंदे ते भगवान को आशीर्वाद लैन लई बैठे लिखण वाला लिखता है चंद्र सखी दस करके मैं लैन नहीं बोली क्योंकि जल्दी बोलना तुम्हें पता नहीं लगना की बोलता है अब देखो कितना बड़ा है चंद्र सखी और उपासना की कीती है चंद्र सखी ने बाल कृष्ण की छोटे स्वरूप की उपासना कीती है चंद्र सखी बज बाल कृष्ण छवि और आशीर्वाद दे रही है चिर जीवे चिर जीवे जोड़ी ने रसना सारी ताकत दे मालक ऐसी कोई गल नहीं है भगत भी बड़े बड़े रंग रंगे ने भगत बथेरे जोश पाई रंग कितों मंग मै लिया रंग देव मां रंग देव मां ऐसे ही रंग कहो प्रेम से जय माता दी बोलो तंदुरुस्ती मिलेगी भगतो जय माता दी सारा कुछ ठीक रहेगा मिल के कहो जय माता दी दादी उदासी है कहो जय माता दी कहो रूप प्यासी है कहो जय माता दी कोई शक्ति ने मिले तेरा पा के बैठे बड़िया बड़िया चीजा सन पिछे आ गया दो मिनट वास्ते दो मिनट वास्ते मां का नाम लै दोबारा रंग ऐसा मां ने समझता है पता नहीं लगना जो जिथे पहुंच जाना तो वो प्रेम से जय माता दी आप पूज्य मार्ग के चरणों में प्रार्थना करके भोर पाइए ते वधिया वधी फिरनी साडे गुरदा साहब लेके आइए खाइए ते आनंद मानिए ते जय जयकार कराइए अपने प्रेम Thank you.
कराओ इस दर पर शीश झुकाने से। अरे भाई इस दर पर तो उनको ही संदेश आ जाता है और वही बुलाए। Hare Krishna, Hare Krishna, Krishna Krishna, Hare Hare, Hare Rama, Hare Rama, Rama Rama, Hare Hare.
और मैं उनकी महाराज की याद करिए अजमल कर हाथे तेरा के अब मैं भी मन करा